ਦੋਸਤੋ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਘਰੇਲੂ ਤੇ ਅਸਰਦਾਰ ਇੱਕ ਨੁਸਖਾ ਦੱਸੂਗਾ। ਜੇ ਤੁਹਾਨੂੰ ਬਹੁਤ ਹੀ ਪੁਰਾਣੀ ਖੰਘ ਹੈ, ਤੁਹਾਨੂੰ ਜ਼ੁਕਾਮ ਹੈ, ਤੁਹਾਨੂੰ ਛਾਤੀ ਦੇ ਵਿੱਚ ਬਲਗਮ ਜੰਮੀ ਹੋਈ ਹੈ, ਛਾਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ, ਤੁਸੀਂ ਬਹੁਤ ਸਾਰੀਆਂ ਦਵਾਈਆਂ ਲੈ ਚੁੱਕੇ ਆ ਪਰ ਤੁਹਾਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ, ਤਾਂ ਅੱਜ ਮੈਂ ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸੂਗਾ, ਬਹੁਤ ਹੀ ਜ਼ਿਆਦਾ ਅਸਰਦਾਰ ਆ। ਇਸ ਨੁਸਖੇ ਨੂੰ ਤੁਸੀਂ ਇੱਕ ਵਾਰ ਜ਼ਰੂਰ ਲਓ। ਇਹ ਬਹੁਤ ਹੀ ਜ਼ਿਆਦਾ ਇਫੈਕਟਿਵ ਘਰੇਲੂ ਨੁਸਖਾ ਆ। ਆਪਾਂ ਘਰ ਦੇ ਵਿੱਚ ਇਹ ਬਣਾ ਕੇ ਇਹਦਾ ਇਸਤੇਮਾਲ ਕਰ ਸਕਦੇ ਹਾਂ। ਇਸ ਨੁਸਖੇ ਦੇ ਨਾਲ ਤੁਹਾਡੀ ਜੋ ਬਲਗਮ ਦੀ ਸਮੱਸਿਆ ਹੈ ਉਹ ਬਿਲਕੁਲ ਠੀਕ ਹੋ ਜਾਵੇਗੀ। ਆਪਣੇ ਜੋ ਫੇਫੜੇ ਆ ਉਹਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਤਾਂ ਉਹਨਾਂ ਫੇਫੜਿਆਂ ਦੀ ਇਨਫੈਕਸ਼ਨ ਨੂੰ ਠੀਕ ਕਰਨ ਵਾਸਤੇ ਇਹ ਨੁਸਖਾ ਬਹੁਤ ਜ਼ਿਆਦਾ ਅਸਰਦਾਰ ਆ। ਫੇਫੜੇ ਸਾਡੇ ਤੰਦਰੁਸਤ ਹੋ ਜਾਣਗੇ। ਦੋਸਤੋ, ਜੋ ਮੈਂ ਤੁਹਾਨੂੰ ਅੱਜ ਨੁਸਖਾ ਦੱਸਣ ਜਾ ਰਿਹਾ ਆ, ਇਸ ਨੁਸਖੇ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਜਿੰਨੀਆਂ ਵੀ ਆਪਾਂ ਚੀਜ਼ਾਂ ਇਸ ਨੁਸਖੇ ਦੇ ਵਿੱਚ ਵਰਤਣੀਆਂ ਨੇ ਉਹ ਸਾਰੀਆਂ ਨੈਚੁਰਲ ਹਨ ਤੇ ਆਪਣੇ ਘਰ ਦੀ ਰਸੋਈ ਦੇ ਵਿੱਚ ਪਈਆਂ ਹੁੰਦੀਆਂ ਨੇ। ਚਲੋ ਹੁਣ ਤੁਹਾਨੂੰ ਮੈਂ ਦੱਸਦਾ ਆ ਕਿ ਇਹ ਨੁਸਖਾ ਆਪਾਂ ਕਿਵੇਂ ਬਣਾਉਣਾ ਆ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਅਜਵਾਇਣ ਚਾਹੀਦੀ ਹੈ। ਦੋਸਤੋ, ਜੋ ਅਜਵਾਇਣ ਹੁੰਦੀ ਆ ਉਹ ਖੰਘ, ਜ਼ੁਕਾਮ ਜਾਂ ਜਿਹਨੇ ਆਪਣੇ ਸਾਹ ਦੇ ਰੋਗ ਹੁੰਦੇ ਨੇ ਉਹਨਾਂ ਵਾਸਤੇ ਅਜਵਾਇਣ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਇਸ ਦੇ ਨਾਲ ਨਾਲ ਜੋ ਅਜਵਾਇਣ ਆ ਆਪਣੇ ਪੇਟ ਦੇ ਰੋਗਾਂ ਵਾਸਤੇ ਵੀ ਵਧੀਆ ਹੁੰਦੀ ਹੈ। ਜੇ ਤੁਸੀਂ ਰੋਜ਼ਾਨਾ ਅਜਵਾਇਣ ਦਾ ਸੇਵਨ ਕਰਦੇ ਆ, ਰੋਜ਼ਾਨਾ ਅਜਵਾਇਣ ਨੂੰ ਖਾਂਦੇ ਆ, ਤਾਂ ਆਪਾਂ ਨੂੰ ਜੋ ਗੈਸ ਦੀ ਸਮੱਸਿਆ ਆ ਉਹ ਨਹੀਂ ਹੁੰਦੀ। ਦੋਸਤੋ, ਜੋ ਆਪਾਂ ਅਗਲੀ ਚੀਜ਼ ਲੈਣੀ ਆ ਉਹ ਲੈਣੀ ਆਪਾਂ ਲੌਂਗ। ਜੋ ਲੌਂਗ ਹੁੰਦੇ ਨੇ ਉਹ ਆਪਣੀ ਜੋ ਛਾਤੀ ਦੇ ਵਿੱਚ ਰੇਸ਼ਾ ਬਲਗਮ ਜੰਮ ਜਾਂਦੀ ਆ ਉਹਨੂੰ ਬਾਹਰ ਕੱਢਦਾ ਆ। ਜੇ ਤੁਹਾਡੇ ਗਲੇ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਦਰਦ ਹੁੰਦਾ ਆ ਜਾਂ ਖਰਾਸ਼ ਹੁੰਦੀ ਆ ਤਾਂ ਉਹ ਵੀ ਲੌਂਗਾਂ ਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਆ। ਇਸ ਤੋਂ ਇਲਾਵਾ ਜੋ ਲੌਂਗ ਹੁੰਦੇ ਨੇ ਆਪਣੀ ਸਰੀਰ ਦੀ ਜੋ ਇਮਿਊਨਿਟੀ ਹੁੰਦੀ ਆ ਉਸ ਨੂੰ ਵੀ ਕਾਇਮ ਰੱਖਦੇ ਨੇ। ਹੁਣ ਜੋ ਆਪਾਂ ਅਗਲੀ ਚੀਜ਼ ਲੈਣੀ ਆ ਉਹ ਹੈ ਕਾਲੀ ਮਿਰਚ। ਦੋਸਤੋ, ਜੋ ਕਾਲੀ ਮਿਰਚ ਹੁੰਦੀ ਆ ਉਸ ਨੂੰ ਸਰਦੀ ਜ਼ੁਕਾਮ ਦੀਆਂ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ ਹੈ। ਦੇਸੀ ਇਲਾਜਾਂ ਦੇ ਵਿੱਚ ਜਾਂ ਆਯੁਰਵੈਦਿਕ ਦੇ ਵਿੱਚ ਕਾਲੀ ਮਿਰਚ ਨੂੰ ਕਫ ਨਾਸ਼ਕ ਮੰਨਿਆ ਗਿਆ ਆ। ਇਸ ਦੇ ਨਾਲ ਖੰਘ, ਜ਼ੁਕਾਮ, ਰੇਸ਼ਾ, ਬਲਗਮ ਸਭ ਇਹ ਬਿਮਾਰੀਆਂ ਠੀਕ ਹੋ ਜਾਂਦੀਆਂ। ਹੁਣ ਜੋ ਆਪਾਂ ਅਗਲੀ ਚੀਜ਼ ਲੈਣੀ ਉਹ ਲੈਣੀ ਆਪਾਂ ਗਲੋ। ਦੋਸਤੋ, ਜੋ ਗਲੋ ਆ ਉਹਨੂੰ ਆਯੁਰਵੈਦਿਕ ਦੇ ਵਿੱਚ ਅੰਮ੍ਰਿਤ ਮੰਨਿਆ ਗਿਆ ਆ, ਕਿਉਂਕਿ ਇਹ ਆਪਣੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ, ਬੁਖਾਰ, ਖੰਘ, ਜ਼ੁਕਾਮ ਜਾਂ ਛਾਤੀ ਦੇ ਵਿੱਚ ਬਲਗਮ, ਇਹਨਾਂ ਸਾਰੇ ਰੋਗਾਂ ਵਾਸਤੇ ਗਲੋ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ। ਜੇ ਤੁਸੀਂ ਗਲੋ ਦਾ ਜੋ ਰਸ ਹੈ ਉਹ ਪੀਂਦੇ ਹੋ, ਇਸ ਤਰ੍ਹਾਂ ਜੋ ਆਪਣੀ ਬੋਡੀ ਦਾ ਇਮਿਊਨਿਟੀ ਸਿਸਟਮ ਹੈ ਉਹ ਵੱਧ ਜਾਂਦਾ ਹੈ ਅਤੇ ਤੁਹਾਨੂੰ ਕਦੇ ਵੀ ਕੋਈ ਵੀ ਬਿਮਾਰੀ ਨਹੀਂ ਹੋਵੇਗੀ। ਹੁਣ ਇਸ ਨੁਸਖੇ ਨੂੰ ਬਣਾਉਣ ਲਈ ਆਪਾਂ ਲਵਾਂਗੇ 2 ਲੌਂਗ, 4 ਪੀਸ ਆਪਾਂ ਕਾਲੀ ਮਿਰਚ ਦੇ ਲੈਣੇ ਨੇ, ਅੱਧਾ ਚਮਚ ਅਜਵਾਇਣ ਦਾ ਅਤੇ 1 ਇੰਚ ਟੁਕੜਾ ਗਲੋ ਦਾ ਆਪਾਂ ਲੈਣਾ ਹੈ। ਹੁਣ 1 ਗਲਾਸ ਪਾਣੀ ਲਓ ਤੇ ਉਸ ਨੂੰ ਉਬਾਲਣ ਵਾਸਤੇ ਰੱਖ ਦਿਓ ਤੇ ਇਹ ਸਾਰੀਆਂ ਚੀਜ਼ਾਂ ਇਸ ਪਾਣੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲਾ ਦਿਓ। ਦੋਸਤੋ, ਇਹ ਪਾਣੀ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਫਿਰ ਦੋਸਤੋ, ਜਦੋਂ ਇਹ ਪਾਣੀ ਉਬਲ ਜਾਵੇ ਤਾਂ ਇਸ ਵਿੱਚ ਥੋੜਾ ਜਿਹਾ ਆਪਾਂ ਗੁੜ ਮਿਲਾਉਣਾ ਆ ਤੇ ਦੁਬਾਰਾ ਇਸ ਨੂੰ ਫੇਰ ਆਪਾਂ ਉਬਾਲਾ ਦੇਣਾ ਆ। ਫਿਰ ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਇਸ ਪਾਣੀ ਨੂੰ ਛਾਣ ਲਓ ਅਤੇ ਦਿਨ ਦੇ ਵਿੱਚ 2 ਵਾਰੀ ਪੀਣਾ ਸ਼ੁਰੂ ਕਰੋ। ਦੋਸਤੋ, ਇਸ ਨੁਸਖੇ ਦਾ ਆਪਾਂ ਸਿਰਫ ਠੰਡ ਦੇ ਵਿੱਚ ਹੀ ਇਸਤੇਮਾਲ ਕਰਨਾ ਆ। ਜੋ ਆਪਣੀ ਖੰਘ, ਰੇਸ਼ਾ, ਜ਼ੁਕਾਮ, ਬਲਗਮ, ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਆ, ਬੁਖਾਰ ਆ, ਇਮਿਊਨਿਟੀ ਸਿਸਟਮ ਆਪਣਾ ਵੀਕ ਆ, ਉਸ ਲਈ ਆਪਾਂ ਇਹ ਨੁਸਖਾ ਵਰਤਣਾ ਹੈ।